ਜਗਮੋਹਨ ਸਿੰਘ ਪੱਟੀ ਐਡਵੋਕੇਟ YouTube ਚੈਨਲ ਅੱਜ ਤੁਹਾਡੇ ਨਾਲ ਫਿਰ ਇੱਕ ਗੱਲ ਦੀ ਸਾਂਝ ਪਾ ਰਿਹਾ ਹੈ ਕਿ ਭਾਰਤ ਦਾ ਮਾਨ ਸਨਮਾਨ ਮੰਨੀ ਜਾਣ ਵਾਲੀ ਕਈ ਜਾਣ ਵਾਲੀ ਸੰਸਥਾ DAV ਕਾਲਜ ਸੈਕਟਰ 10 ਚੰਡੀਗੜ੍ਹ ਦੇ ਸਾਹਮਣੇ ਅਸੀਂ ਖੜੇ ਹਾਂ। ਔਰ ਇਸ ਖੜੋਤ ਦਾ ਇੱਕ ਕਾਰਨ ਇਹ ਹੈ ਕਿਉਂਕਿ ਇਹਦੇ ਜਿਹੜੇ ਕਾਰ ਵਿਵਹਾਰ ਨੇ, ਜਿਹੜੇ ਇੱਕ ਜੋ ਵੀ ਕਿਸੇ ਤਰ੍ਹਾਂ ਦੀਆਂ ਇੱਕ ਹੁੰਦੀਆਂ ਸਨ ਸਾਂਝਾਂ ਇਸ ਦੀਆਂ ਪੰਜਾਬ ਦੇ ਨਾਲ, ਦੇਸ਼ ਦੇ ਨਾਲ, ਉਹ ਸਾਂਝਾਂ ਕਿਵੇਂ ਟੁੱਟਦੀਆਂ ਜਾ ਰਹੀਆਂ ਨੇ। ਔਰ ਇਹ ਸਾਂਝਾਂ ਜਿਹੜੀਆਂ ਦੇਖੋ ਤੁਸੀਂ, ਐਡਾ ਵੱਡਾ ਕੈਂਪਸ ਹੈ, ਇਸ ਕੈਂਪਸ ਦੇ ਵਿੱਚ DAV ਕਾਲਜ ਦਾ ਸੈਕਟਰ 10 ਦਾ ਜਿਹੜਾ ਕੈਂਪਸ ਹੈ, ਇੱਕ ਜੇ ਇਹ ਕਿਹਾ ਜਾਏ ਕਿ ਇਹ ਇੱਕ ਮਾਨ ਸਨਮਾਨ ਵਾਲੀ ਚੰਡੀਗੜ੍ਹ ਦਾ ਇੱਕ ਪ੍ਰਾਈਡ ਸੀਗਾ। ਇਹ ਪ੍ਰਾਈਡ ਵਨਸ ਅਪੋਨ ਏ ਟਾਈਮ ਹੁੰਦਾ ਸੀ, ਲੇਕਿਨ ਅੱਜ ਨਹੀਂ। ਅੱਜ ਜੇ ਦੇਖੋ ਤੁਸੀਂ ਤਾਂ ਇਸ ਦੇ ਵਿੱਚ ਇਹ ਮਾਨ ਸਨਮਾਨ ਦੇ ਵਿੱਚ ਇਹ ਜਿਹੜੀ ਹੈ ਐਡੀਆਂ ਵੱਡੀਆਂ ਪਾਰਕਾਂ, ਐਡੀ ਵੱਡੀ ਬਿਲਡਿੰਗ, ਔਰ ਇਸ ਦੀ ਜਿਹੜੀ ਬਾਹਰਲੀ ਦੀਵਾਰ ਹੈ ਇਹਦੀ ਖਸਤਾ ਹਾਲਤ, ਔਰ ਇਹਦੇ ਉੱਤੇ ਲਿਖੇ ਕਈ ਸਲੋਗਨ ਔਰ ਟੁੱਟੀ, ਔਰ ਇਹ ਜਿਹੜੀਆਂ ਸੱਜਿਓਂ ਖੱਬਿਓਂ ਇਹਦੀਆਂ ਜਿਹੜੀਆਂ ਸਮਾਰਟ ਸਿਟੀ ਹੋਣ ਦੇ ਵਿੱਚ ਹੋਂਦ ਦੇ ਉੱਤੇ ਇੱਕ ਜਿਹੜਾ ਪ੍ਰਸ਼ਨ ਚਿੰਨ੍ਹ ਲਗਾਉਂਦੀਆਂ। ਇੰਨੇ ਸੋਹਣੇ ਚੰਡੀਗੜ੍ਹ ਬਿਊਟੀਫੁਲ ਸਿਟੀ ਦੇ ਵਿੱਚ ਜਿਹਦਾ ਦਰਜਾ ਅਤੇ ਰੁਤਬਾ ਇਸ ਵੇਲੇ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ 1966 ਤੋਂ ਪਹਿਲੇ ਇਹਦਾ ਹੋਂਦ ਆਇਆ ਸੀਗਾ। ਔਰ ਇਹ ਇੱਕ ਇੰਸਟੀਟਿਊਸ਼ਨਲ ਏਰੀਆ ਸੈਕਟਰ 10 ਦੇ ਵਿੱਚ ਇਹ ਜਿਹੜੀ ਹੈ ਨਾਲ ਸਾਹਮਣੇ ਇੱਕ ਬਿਲਡਿੰਗ ਹੈ, ਇਹਦੇ ਵਿੱਚ ਵੀ ਹੈ, ਔਰ ਜਿਹਦੇ ਵਿੱਚ ਸਕੇਟਿੰਗ ਰਿੰਕ ਜਿਹੜਾ ਹੈ ਉਹ ਕਿਹਾ ਜਾਂਦਾ ਸੀ। ਔਰ ਵੱਡੇ ਵੱਡੇ ਜਿਹੜੇ ਇਹਦੇ ਪਾਰਕ ਨੇ, ਜਿਹੜੇ ਵੱਡੇ ਵੱਡੇ ਇਹਦੇ ਕਿਸੇ ਤਰ੍ਹਾਂ ਵੀ ਕੋਈ ਵੀ ਇੱਕ ਜਿਹੜੇ ਗ੍ਰਾਸੀ ਮੈਦਾਨ ਨੇ, ਗ੍ਰੀਨਰੀ ਹੈ, ਦਰਖਤਾਂ ਦੀ ਟੁੱਟ ਫੁੱਟ ਆ ਦਿਖਾ ਰਿਹਾ ਤੁਹਾਨੂੰ ਮੈਂ, ਔਰ ਦੀਵਾਰਾਂ ਦੀ ਖਸਤਾ ਹਾਲਤ, ਮੇਨਟੇਨੈਂਸ। ਫਿਰ ਤੁਸੀਂ ਇਹ ਦੇਖੋ ਇੱਥੇ ਕੰਡਿਆਲੀ ਵਾੜ ਜਿਹੜੀ ਲਾਈ ਗਈ ਹੈ ਉਹ, ਤੇ ਅੰਦਰ ਦੀ ਜੇ ਝਾਤੀ ਮਰਵਾ ਦਿਆਂ ਤੁਹਾਨੂੰ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ ਕਿਸ ਤਰ੍ਹਾਂ ਤੇ ਕਿਸ ਹਿਸਾਬ ਦੇ ਨਾਲ ਐਡੀ ਵੱਡੀ ਪਾਰਕ ਔਰ ਫੈਸਿਲਿਟੀ ਜਿਹੜੀ ਹੈ ਬੱਚਿਆਂ ਲਈ ਹੋ ਕੇ ਵੀ ਨਹੀਂ ਹੈ। ਜੇ ਇਹ ਨਹੀਂ ਹੈ ਤਾਂ ਫਿਰ ਇਹਦੇ ਵਿੱਚ ਕਿਹਦਾ ਹੱਥ ਜਾਂ ਕਿਹਦਾ ਅਹਿਮ ਯੋਗਦਾਨ ਮੰਨਿਆ ਜਾਏਗਾ, ਇਹ ਦੇਖਿਆ ਜਾਏ। ਤੇ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਹ ਸੈਕਟਰ 10 ਚੰਡੀਗੜ੍ਹ ਦੇ ਵਿੱਚ ਲੇਅਰ ਵੈਲੀ ਵੀ ਹੈ, ਤੇ ਇਹਦੇ ਨਾਲ ਜਿਹੜਾ DAV ਕਾਲਜ ਸੈਕਟਰ 10 ਦਾ ਜਿਹੜਾ ਇੱਕ ਐਡਾ ਵੱਡਾ ਇੱਕ ਪਲੇਗਰਾਊਂਡ ਵੀ ਹੈ, ਜਿਹੜਾ ਤੁਹਾਨੂੰ ਇੱਥੋਂ ਨਜ਼ਰ ਆ ਜਾਏਗਾ। ਔਰ ਤੁਸੀਂ ਇਸ ਨੂੰ ਦੇਖ ਸਕਦੇ ਹੋ ਕਿ ਇਹ ਕਿਵੇਂ ਤੇ ਕਿਸ ਹਿਸਾਬ ਨਾਲ ਜਿਹੜਾ ਇਹ ਇੱਕ ਵਿਰਾਨੀਅਤ ਦੀ ਜਿਹੜੀ ਹੈ ਦਾਸਤਾਂ ਪ੍ਰਗਟ ਕਰਦਾ ਹੈ। ਜੇ ਇਹ ਵਿਰਾਨੀਅਤ ਦੀ ਦਾਸਤਾਂ ਆ ਰਹੀ ਹੈ ਤਾਂ ਇਸ ਦੇ ਅੰਦਰ ਦੇ ਹਾਲਾਤ ਕੀ ਹੋਣਗੇ, ਇਹ ਜਾਣਨ ਦੇ ਲਈ ਮੈਂ ਕਈ ਵਾਰੀ ਉਪਰਾਲੇ ਕਰਦਾ ਰਹਿੰਦਾ। ਕਈ ਇੰਸਟੀਟਿਊਸ਼ਨਸ ਜਿਨ੍ਹਾਂ ਨਾਲ ਮੇਰਾ ਵੀ ਸੰਬੰਧ ਰਿਹਾ, ਸ਼ੇਅਰ ਕਰਕੇ ਰਿਹਾ ਜਾਂ ਕਿਵੇਂ ਵੀ ਰਿਹਾ, ਔਰ ਮੈਂ ਉਹਨਾਂ ਸੰਸਥਾਵਾਂ ਦੇ ਨਾਲ ਜਦੋਂ ਕੋਈ ਖਿਲਵਾੜ ਹੁੰਦਾ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਕੀਤਾ ਜਾਂਦਾ ਹੈ ਤਾਂ ਮਨ ਦੁਖੀ ਹੁੰਦਾ। ਇਹ ਕਿਸੇ ਨਾ ਕਿਸੇ ਤਰ੍ਹਾਂ ਮੈਂ ਇਹ ਜਿਹੜੀਆਂ ਸੰਸਥਾਵਾਂ ਨੇ, ਵਿਦਿਅਕ ਸੰਸਥਾਵਾਂ, ਵਿਦਿਅਕ ਅਦਾਰੇ, ਉਹਨਾਂ ਦੇ ਉੱਤੇ ਵੀ ਮੈਂ ਵੀਡੀਓ ਕਰਨੀ ਚਾਹੁੰਦਾ, ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ, ਕਿਉਂਕਿ ਇਹ ਦੇਸ਼ ਦੀ ਆਵਾਜ਼ ਹੈ। ਔਰ ਦੇਸ਼ ਦੀ ਆਵਾਜ਼ ਜਿਹੜੀ ਹੈ ਇਹ ਤੁਸੀਂ ਕਰ ਸਕਦੇ ਹੋ, ਤੁਸੀਂ ਸੋਚ ਸਕਦੇ ਹੋ, ਤੁਸੀਂ ਸਮਝ ਸਕਦੇ ਹੋ। ਅੱਜ ਜਿਹੜੀ ਹੈ ਇਹ ਪ੍ਰੋਫੈਸਰ, ਡਾਕਟਰ ਅਤੇ ਕਈ ਹੋਰ ਸੱਜਣ ਜਿਹੜੇ ਨੇ ਉਹਨਾਂ ਨਾਲ ਮੈਂ ਸੰਪਰਕ ਵਿੱਚ ਹਾਂ ਕਿ ਦੇਸ਼ ਦੇ ਗਿਰ ਰਹੇ ਸਟੈਂਡਰਡ ਨੂੰ ਕਿਵੇਂ ਉੱਚਾ ਚੁੱਕਣਾ, ਭਾਰਤ ਦੀ ਮਾਨ ਸਨਮਾਨ ਨੂੰ ਕਿਵੇਂ ਵਧਾਉਣਾ। ਉਸੇ ਤਰ੍ਹਾਂ ਜਿਵੇਂ ਇੱਕ ਜਿਹੜੀ ਸਿਲੀਕਨ ਵੈਲੀ ਹੈ ਅਮਰੀਕਾ ਦੇ ਵਿੱਚ, ਉਸ ਦਾ ਜੇ ਇਹ ਦੇਖਿਆ ਜਾਏ ਤਾਂ ਉੱਥੇ ਭਾਰਤੀਆਂ ਨੇ ਜੋ ਨਾਮ ਖੱਟਿਆ ਹੈ, ਦੇਸ਼ ਵਾਸਤੇ ਖੱਟਿਆ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਹਿੱਸਾ ਹੈ। ਅੱਜ ਮੇਰੇ ਨਾਲ DAV ਮੈਨੇਜਮੈਂਟ ਕਾਲਜ ਐਂਡ ਜੋ ਵੀ ਸਕੂਲਸ ਨੇ ਉਹਨਾਂ ਦੇ ਜਿਹੜਾ ਇੰਨਾ ਵੱਡਾ ਪ੍ਰਬੰਧਨ ਹੈ, ਉਹਦੇ ਉੱਤੇ ਜਿਹੜੇ ਅੰਦਰ ਦੀਆਂ ਪਰਤਾਂ ਨੇ, ਉਹ ਪ੍ਰੋਫੈਸਰ ਅਨਿਲ ਭਾਟੀਆ ਜੀ ਮੇਰੇ ਨਾਲ ਨੇ। ਉਹ ਉਹਨਾਂ ਦੇ ਆਪਣੇ ਵਿਚਾਰ ਨੇ, ਆਪਣੀਆਂ ਦਿਲ ਤੋਂ ਗੁਜ਼ਰੀਆਂ ਜਿਹੜੀਆਂ ਚੀਕਾਂ ਨੇ, ਚੀਸਾਂ ਨੇ, ਉਹਨਾਂ ਦਾ ਪ੍ਰਗਟਾਵਾ ਕਰ ਰਹੇ ਨੇ। ਔਰ ਇਹ ਕਿਸੇ ਦੇ ਸ਼ਾਨੋ ਸ਼ੌਕਤ ਲਈ ਨਹੀਂ। ਜੇ ਇਸ ਵੀਡੀਓ ਨੂੰ ਇੱਕ
ਕੰਸਟਰਕਟਿਵ ਸਮਝ ਕੇ ਇਸ ਨੂੰ ਸਮਝਿਆ ਜਾਏ, ਸੋਚਿਆ ਜਾਏ ਔਰ ਇਸ ਨੂੰ ਇਸ ਹਿਸਾਬ ਨਾਲ ਕੀਤਾ ਜਾਵੇ ਕਿ ਜੇ ਇਹ ਅਸੀਂ ਮਾਨ ਸਨਮਾਨ ਉੱਚਾ ਕਰਨਾ, ਵਧਾਉਣਾ ਕਿਸੇ ਤਰ੍ਹਾਂ ਵੀ, ਤੇ ਇਸ ਮਾਨ ਸਨਮਾਨ ਨੂੰ ਉੱਚਾ ਵਧਾਉਣ ਦੀ ਖਾਤਰ ਜਿਹੜੇ ਵੀ ਸੁਝਾਅ ਜਾਂ ਜਿਹੜੀਆਂ ਵੀ ਤਰੁੱਟੀਆਂ ਜਾਂ ਉਣਤਾਈਆਂ ਇੱਕ ਹੈਲਦੀ ਕ੍ਰਿਟਿਸਿਜ਼ਮ ਮੰਨੀਆਂ ਜਾਣ। ਤੇ ਇਹ ਉਹਨਾਂ ਦੇ ਆਪਣੇ ਵਿਚਾਰ ਨੇ ਜਿਹੜੇ ਅੱਜ ਤੁਹਾਡੇ ਮੁੱਖ ਸਨਮੁਖ ਪੇਸ਼ ਕਰ ਰਹੇ ਨੇ। ਇਹ ਜਿਹੜੀ ਹੈ ਤੁਸੀਂ ਦੇਖੋ ਬੱਚਿਆਂ ਦਾ ਆਣਾ ਜਾਣਾ ਲੱਗਿਆ ਹੋਇਆ ਔਰ ਜਿਹੜਾ ਵੀ ਜੋ ਵੀ ਕਾਰੋਬਾਰ ਹੋ ਰਿਹਾ ਇੱਥੇ ਉਹ ਚੱਲਦਾ ਜਾ ਰਿਹਾ ਔਰ ਪਰਤਾਂ ਦਲ ਪਰਤਾਂ ਚਲਦੀਆਂ ਜਾਣਗੀਆਂ, ਖੁੱਲ੍ਹਦੀਆਂ ਜਾਣਗੀਆਂ। ਪ੍ਰੋਫੈਸਰ ਅਨਿਲ ਭਾਟੀਆ ਜੀ ਮੇਰੇ ਕੋਲ ਅੱਜ ਖੜੇ ਨੇ ਔਰ ਉਹ ਤੁਹਾਨੂੰ ਇਸ ਦੀ ਜਿਹੜੀ ਹੈ ਥੋੜ੍ਹੀ ਜਿਹੀ ਵੀ ਆਪਣੀ ਜੋ ਵੀ ਉਹਨਾਂ ਦੀ ਵਿਚਾਰ ਗੋਸ਼ਟੀ ਹੈ, ਦਿਵ ਦ੍ਰਿਸ਼ਟੀ ਹੈ, ਉਹਦੇ ਮੁਤਾਬਕ ਦੱਸਣਗੇ। ਆਹ ਦੇਖੋ ਸਮਾਰਟ ਸਿਟੀ ਜਿਹਦਾ ਜਿਹੜਾ ਕਾਰਨਰ ਹੈ ਉਹ ਕਿਵੇਂ ਤੇ ਕਿਸ ਹਿਸਾਬ ਨਾਲ DAV ਮੈਨੇਜਮੈਂਟ ਕਮੇਟੀ ਇਸ ਨੂੰ ਸਵਾਰ ਰਹੀ ਹੈ, ਸੁਧਾਰ ਰਹੀ ਹੈ, ਸਮਝ ਰਹੀ ਹੈ ਤੇ ਕਿਵੇਂ ਟੁੱਟੀਆਂ ਦੀਵਾਰਾਂ ਤੁਹਾਨੂੰ ਮੈਂ ਦਿਖਾ ਰਿਹਾ। ਇਹ ਇੱਥੇ ਦੀ ਜਿਹੜੀ ਹੈ ਦਸ਼ਾ ਦਿਖਾ ਰਹੀਆਂ। ਇਹ ਇੱਕ ਅਫਸੋਸਨਾਕ ਗੱਲ ਹੈ ਜਿਹੜੀ ਮੈਂ ਅੱਜ ਕਰਨ ਜਾ ਰਿਹਾ ਤੁਹਾਡੇ ਨਾਲ। ਪ੍ਰੋਫੈਸਰ ਅਨਿਲ ਭਾਟੀਆ ਜੀ ਉਹਨਾਂ ਦੇ ਵਿਚਾਰ ਤੁਹਾਡੇ ਲਈ ਸਾਂਝੇ ਨੇ ਜਿਹੜੇ ਉਹਨਾਂ ਦੇ ਆਪਣੇ ਨੇ। ਪ੍ਰੋਫੈਸਰ ਅਨਿਲ ਭਾਟੀਆ ਜੀ। Thank you, Pati Saab, for giving me an opportunity to say something about the functioning, rather I would use the word malfunctioning of DAV institutions throughout India. DAV Managing Committee Chitragupta Road, which claims to run about 1200 institutions all over India and abroad, is running all these colleges and schools through a remote control. And I will not use the word running. On the contrary, they are ruining these DAV institutions in the name of R.S. Mart, Swami Dayanand, and English medium DAV public schools, and above all in the name of higher education. When DAV movement was started about 120 years back, their sole purpose was missionary. But at present, DAV institutions have become totally mercenary, and they have only 2-point program: one, illegal gratification of money, and two, sycophancy of the power that be. Every state government has enacted a Security of Service Act for its college teachers and non-teaching staff. And besides the act, there are statutory university rules also regarding the constitution of college governing body, method of recruitment, service conditions and conduct of teachers. Unfortunately, not even a single appointment of any lecturer or any principal in any DAV college of Punjab, Haryana, Himachal, Chandigarh and Delhi have been made by the competent appointing and punishing authority of the staff as per rules, that is the governing body of each DAV college. Surprisingly, the power, function and duty of the governing body of each DAV college has been usurped by DAV College Managing Committee in New Delhi without any jurisdiction and authority in law. Unfortunately, the concerned government and university authorities are mute spectators, and they have failed to take any lawful action against DAV institutions due to the clout and nexus of DAV College Managing Committee in New Delhi. I am reminded that in 1993, I happened to meet the Secretary Education Government of Punjab, who was a very upright bureaucrat, and she asked me pertinently that, do you know what is the meaning of the word DAV? And I said, ma'am, DAV stands for Dayanand Anglo-Vedic. And she, in a very sarcastic manner, as Secretary Education Punjab, said, no, you are absolutely wrong. At present, DAV stands for dirty, atrocious, vicious, or in a simple, plain Punjabi language, she said, DAV stands for Dakuwa nu Andar Walo. I am really shocked that the vice chancellors of state universities and the director higher education departments of various state governments have turned a blind eye regarding the malfunctioning of DAV institutions. I remember
that on November 25, 1991, the DAV Colleges Coordination Committee of Punjab and Chandigarh DAV Colleges had submitted a historic document to the then Vice Chancellor of Punjab University Chandigarh, Professor T.N. Kapoor, under the title Maladministration of DAV Colleges. In that historic document, the teachers had demanded a CBI inquiry regarding the wealth amassed by the managers, the directors and principals of DAV institutions. But till date, no action whatsoever has been taken by the Vice Chancellor or the Director of Higher Education against DAV institutions due to the clout and nexus of unscrupulous DAV College Management Committee, New Delhi. I do hope and trust that one day good sense and justice will prevail upon the concerned Vice Chancellors and Secretary Educations and Director Higher Education of the state governments to check the malfunctioning of these DAV colleges, which are looting the gullible public in the name of English medium DAV public schools and higher education. You will be surprised to know that even DAV public schools are to be governed by CBSE bylaws, and these schools are also not following the CBSE bylaws, and even CBSE has never bothered to probe into the matter. It is high time that right-thinking people should come forward and should ponder deeply about the malady which is affecting our system of education, which has become a great mess. And it is not only the administrators, the vice chancellors or the state higher functionaries of the state education department, but the parents, the students and the teachers are also equally responsible for aggravating this situation. I pray to Almighty that one day good sense will prevail upon the public and the people at large to see that where we are heading towards and what is the fate of our students in the name of education. DAV institutions were once upon a time were premier institutions, and when I compare the present day principals like Nisha Bhargav of MCM DAV Chandigarh or Pawan Sharma of DAV College Sector 10 Chandigarh with the old stalwart educationists like Lala Suraj Bhan, Lala Bhagwan Das, Principal Devraj Gupta and several others, only one sentence comes to my mind: what a fall. Truth must prevail in DAV colleges, as there is an old adage that victory of reason is the victory of reasonable people, and as much of truth shall prevail as we make it prevail. The concerned authorities must take a serious note of the malfunctioning and maladministration of DAV institutions and must take stern lawful action to streamline the administration of DAV institutions and bring back the pristine glory of DAV institutions, which were well known once upon a time, but that time has gone. But we must think seriously that where have we gone wrong and what are the solutions to these problems. Thank you so much, and I'm sure that people will think over it honestly. Goodbye, all the best. ਇਹ ਪ੍ਰੋਫੈਸਰ ਅਨਿਲ ਭਾਟੀਆ ਜੀ ਇਹ ਮੇਰੇ ਨਾਲ ਜ਼ਿਕਰ ਕਰ ਰਹੇ ਸਨ ਇਸ DAV ਕਾਲਜ ਨੇ ਜਿਹੜਾ ਯੋਗਦਾਨ ਇੱਕ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਸਾਂਭਣ ਵਿੱਚ ਪਾਇਆ, ਇੱਕ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਤੇ ਆਜ਼ਾਦੀ ਦੀ ਲਹਿਰ ਨੂੰ ਪਰਵਾਨੇ ਦੇਣ ਵਿੱਚ ਪਾਇਆ। ਜੇ ਅੱਜ ਉਹੋ ਜਿਹੇ ਸੱਜਣਾ ਸਾਥੀਆਂ ਦੀ ਇਹ ਇੱਕ ਗੈਰ ਹਾਜ਼ਰੀ ਮਹਿਸੂਸ ਕੀਤੀ ਜਾ ਰਹੀ ਹੈ ਤਾਂ ਇਹ ਪਿੰਚ ਕਰਦੀ ਹੈ ਕਿ ਸਾਡੇ ਦੇਸ਼ ਦਾ ਜਿਹੜਾ ਕਲਚਰ ਹੈ ਉਹ ਕਿਵੇਂ ਤੇ ਕਿੱਧਰ ਨੂੰ ਜਾ ਰਿਹਾ ਹੈ, ਤੇ ਜੇ ਇਹ ਜਾ ਰਿਹਾ ਹੈ ਕਿੱਧਰ ਨੂੰ ਤਾਂ ਇਸ ਸੰਸਥਾ ਦੇ ਜਿਹੜੇ ਲੋਕ ਨੇ
ਉਹਨਾਂ ਨੂੰ ਜਿਹੜਾ ਆਮ ਲੋਕਾਂ ਨੇ ਜਿਹੜੇ ਦੇਸ਼ ਭਗਤ ਹੋਣ ਦਾ ਢਕਵੰਜ ਕਰਦੇ ਨੇ ਔਰ ਜਿਹੜੇ ਕਿਸੇ ਵੀ ਤਰ੍ਹਾਂ ਜਿਹੜੇ ਨੇ ਕਨਸਟੀਟਿਊਸ਼ਨਲ ਇੰਟਰਫੀਰੈਂਸ ਕਰਦੇ ਨੇ ਇਹਦੇ ਵਿੱਚ, ਉਹਨਾਂ ਨੂੰ ਜੇ ਇਹ ਥੋੜ੍ਹੀ ਜਿਹੀ ਸਮੱਤ ਅਤੇ ਸਦਬੁੱਧੀ ਬਖਸ਼ੇ ਤੇ ਇਸ ਸੰਸਥਾ ਦਾ ਮਾਨ ਸਨਮਾਨ ਬਚਾਉਣ ਦਾ ਅੱਜ ਇੱਕ ਉਪਰਾਲਾ ਕੀਤਾ ਗਿਆ। ਇਹ ਜੇ ਉਪਰਾਲਾ ਕੀਤਾ ਗਿਆ ਇਸ ਲਈ ਕੀਤਾ ਗਿਆ ਕਿ ਮੇਰੇ ਦੇਸ਼ ਦੇ ਵਾਸੀਓ, ਸਵਾਮੀ ਦਇਆਨੰਦ ਜੀ ਦੀ ਕਾਲਨਾ ਨੂੰ ਖਰਾਬ ਨਾ ਜਾਣ ਦਿਓ। ਜਿਹੜੇ ਇਸ 'ਤੇ ਜਿਹੜੇ ਵੀ ਸੱਜਣ ਮਿੱਤਰ ਅੱਜ ਵੀ ਥੋੜ੍ਹੇ ਬਹੁਤੇ ਰਹਿ ਗਏ ਨੇ ਇਸ ਸੰਸਥਾ ਨੂੰ ਖੜਾ ਕਰਨ ਵਿੱਚ, ਉਹਨਾਂ ਨੂੰ ਉਹਨਾਂ ਦੀ ਸੇਵਾ ਨੂੰ, ਉਹਨਾਂ ਦੇ ਜਿਹੜੀ ਯੋਗਤਾ ਹੈ ਉਹਨਾਂ ਨੂੰ ਅਜਾਈ ਨਾ ਜਾਣ ਦਿਓ। ਇਸ ਵੀਡੀਓ ਦਾ ਮਕਸਦ ਇਹ ਨਹੀਂ ਕਿ DAV ਸੰਸਥਾ ਜਿਹੜੀ ਹੈ ਜਾਂ DAV ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹਨਾਂ ਨੂੰ ਜਿਹੜਾ ਕਿਸੇ ਵੀ ਤਰ੍ਹਾਂ ਅਸੀਂ ਡਿਫੇਮ ਕਰਨਾ ਜਾਂ ਕਿਸੇ ਵੀ ਤਰ੍ਹਾਂ ਜਿਹੜਾ ਅਸੀਂ ਹਲੂਣਾ ਨਾ ਦੇ ਕੇ ਜਿਹੜੀਆਂ ਸਦਾਚਾਰਕ ਕੀਮਤਾਂ ਕਦਰਾਂ ਸੀ ਉਹਨਾਂ ਨੂੰ ਗਿਰਨ ਤੋਂ ਰੋਕਿਆ ਜਾਵੇ। ਜੇ ਇਹ ਮੇਰਾ ਇੱਕ ਨਿੱਕਾ ਜਿਹਾ ਉਪਰਾਲਾ ਹੈ, ਇਹ ਇੱਕ ਉਪਰਾਲਾ ਹੈਗਾ। ਅਨਿਲ ਭਾਟੀਆ ਜੀ ਇੱਕ ਵਾਰੀ ਫਿਰ ਤੁਹਾਡੇ ਰੂਬਰੂ ਹੋ ਕੇ ਕੋਈ ਗੱਲ ਕਹਿਣੀ ਚਾਹੁੰਦੇ ਨੇ ਤੇ ਲਓ ਜਰਾ ਉਹਨਾਂ ਨਾਲ ਕਰੀਏ ਗੱਲ। Well, friends, at the end, I would like to add one more point, that litigations galore against DAV institutions, and DAV Managing Committee has a battery of senior advocates to defend the indefensible. Even the courts of law have not taken a serious note till date about the malfunctioning of DAV institutions, despite the fact that the control of the government and the university is deep and pervasive over DAV institutions. The Apex Court in several cases has held that even the High Court directives cannot go contrary to university statutes, and if any High Court does it so, it means it is telling the authority to disobey the law, which is impermissible. Law must prevail in DAV institutions because they are not about the law. ਵੇਖੋ, ਇਹ ਵਿਚਾਰਾਂ ਜਿਹੜੀਆਂ ਅੱਜ ਤੁਹਾਡੇ ਨਾਲ ਕੀਤੀਆਂ ਗਈਆਂ ਇਹ ਇਸ ਵਜ੍ਹਾ ਕਰਕੇ ਕੀਤੀਆਂ ਗਈਆਂ ਕਿ ਇੱਕ ਸੰਸਥਾ ਜਿਸ ਨੇ ਦੇਸ਼ ਦੀ ਪ੍ਰਗਤੀ, ਦੇਸ਼ ਦੀ ਤਰੱਕੀ, ਦੇਸ਼ ਦੇ ਲਈ ਇੱਕ ਇੰਟਲੈਕਚੁਅਲ ਪ੍ਰੋਫੈਸਰ, ਸਾਇੰਸਦਾਨ ਅਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਵੀ ਸਨ ਆਪਣੇ ਜਿਹੜੇ ਵੀ ਕਿਹਾ ਜਾ ਸਕੇ ਵਿਦਵਾਨ ਦਿੱਤੇ ਨੇ, ਉਹਨਾਂ ਵਿਦਵਾਨਾਂ ਨੇ ਜਾ ਕੇ ਦੇਸ਼ ਵਿਦੇਸ਼ ਦੇ ਵਿੱਚ ਨਾਮਣਾ ਖੱਟਿਆ ਹੈ। ਉਹ ਨਾਮਣਾ ਖੱਟਿਆ ਹੈ ਅਤੇ ਇਸੇ ਸੰਸਥਾ ਦੀ ਬਦੌਲਤ ਹੈ। ਅਤੇ ਜੇ ਇਹ ਕੁਛ ਲੋਕਾਂ ਦੇ ਹੱਥ ਦੇ ਵਿੱਚ ਇਹ ਗਲਤ ਪਰੰਪਰਾ ਚੱਲ ਪਈ ਹੈ ਜਾਂ ਆ ਗਈ ਹੈ ਤਾਂ ਫਿਰ ਮੇਰਾ ਖਿਆਲ ਹੈ ਕਿ ਮੈਂ ਇੱਥੇ ਇਹ ਵੀਡੀਓ ਜਿਹੜੀ ਪਾ ਕੇ ਇੱਕ ਦੇਸ਼ ਦੀ ਸੇਵਾ ਦੇ ਹਿੱਤ ਇਹ ਇੱਕ ਕਾਰਜ ਜਿਹੜਾ ਸੋਧਣ ਦਾ ਯਤਨ ਕੀਤਾ। ਅਤੇ ਮੈਂ ਇੱਥੇ ਇਹ ਵੀ ਕਹਿਣ ਦਾ ਯਤਨ ਕੀਤਾ ਕਿ ਤੁਸੀਂ ਥੋੜ੍ਹਾ ਜਿਹਾ ਉੱਠੋ ਅਤੇ ਆਪਣੇ ਦੇਸ਼ ਦੀਆਂ ਸੰਸਕ੍ਰਿਤ ਧਾਰਮਿਕ ਜਿਹੜੀਆਂ ਸੰਸਥਾਵਾਂ ਸੀ ਜਿਨ੍ਹਾਂ ਨੂੰ ਸਵਾਮੀ ਵਿਵੇਕਾਨੰਦ ਜੀ ਨੇ, ਦਇਆਨੰਦ ਜੀ ਨੇ ਇੱਕ ਆਪਣੇ ਵਿਵੇਕ ਨਾਲ ਇੱਕ ਸੰਚਾਲਨ ਦਿੱਤਾ ਸੀਗਾ, ਇੱਕ ਹਿੰਦੂ ਸਮਾਜ ਨੂੰ ਇੱਕ ਲੀਹ ਪਰਲੀ ਦਿੱਤੀ ਸੀਗੀ, ਉਸ ਨੂੰ ਟੁੱਟਣ ਤੋਂ ਬਚਾਓ। ਅਤੇ ਮੈਂ ਤੁਹਾਨੂੰ ਅੱਜ ਦੇਖੋ DAV ਕਾਲਜ ਦੇ ਆਪੋਜ਼ਿਟ 'ਤੇ ਇੱਕ ਇਹ ਵੀ ਦਿਖਾ ਰਿਹਾ ਕਿ ਸਕੇਟਿੰਗ ਰਿੰਕ ਹੈ। ਸਕੇਟਿੰਗ ਰਿੰਕ ਸਪੋਰਟਸ ਡਿਪਾਰਟਮੈਂਟ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ। ਅਤੇ ਇੰਨੇ ਵਧੀਆ ਐਟਮੋਸਫੀਅਰ ਦੇ ਵਿੱਚ ਇਹ ਜੇ DAV ਕਾਲਜ ਸਥਾਪਿਤ ਹੈ ਤਾਂ ਮੇਰਾ ਖਿਆਲ ਹੈ ਕਿ ਇਹ ਇੱਕ ਮਾਨ ਸਨਮਾਨ ਵਾਲੀ ਗੱਲ ਹੈ। ਅਤੇ ਮੇਰੇ ਹਰ ਹਿੰਦੂ ਵੀਰ ਨੂੰ, ਹਰ ਸਿੱਖ ਵੀਰ ਨੂੰ, ਹਰ ਸਨਾਤਨੀ ਨੂੰ ਇਹ ਇੱਕ ਬੇਨਤੀ ਹੈ ਕਿ ਇਸ ਦੇ ਉੱਤੇ ਥੋੜ੍ਹਾ ਜਿਹਾ ਵਿਚਾਰ ਕਰੋ। ਇਹ ਜੋ ਹਲੂਣਾ ਦੇਣ ਦਾ ਅਸੀਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਯਤਨ ਇਸ ਛੋਟੇ ਜਿਹੇ ਚੈਨਲ ਦੇ ਰਾਹੀਂ ਕੀਤਾ, ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ, ਸ਼ੇਅਰ ਕਰਾ ਦਿਓ, ਹਰ ਮੋਬਾਈਲ ਦੇ ਵਿੱਚ ਪਾ ਦਿਓ। ਹਰ ਪ੍ਰੋਫੈਸਰ, ਡਾਕਟਰ, ਇੰਜੀਨੀਅਰ ਅਤੇ ਹੋਰ ਜਿਹੜੇ ਵੀ DAV ਮੈਨੇਜਮੈਂਟ ਕਮੇਟੀ ਦੇ ਵਿੱਚੋਂ DAV ਕਾਲਜਿਸ ਵਿੱਚੋਂ ਪੜ੍ਹ ਕੇ ਨਿਕਲੇ ਨੇ, ਉਹਨਾਂ ਦੀ ਜਿਹੜੀ ਹੋ ਰਹੀ ਦਰਦ ਹੈ, ਉਹਨਾਂ ਦੀ ਜੇ ਦਰਦ ਭਰੀ ਨਾੜ ਦੇ ਉੱਤੇ ਹੱਥ ਰੱਖਿਆ ਗਿਆ ਤਾਂ ਉਹਦੀ ਮਾਫੀ ਚਾਹੁੰਦੇ ਹਾਂ। ਲੇਕਿਨ ਇਹ ਜਿਹੜਾ ਇੱਕ ਵਿਚਾਰ ਤੁਹਾਡੇ ਨਾਲ ਕਰਨਾ ਬਣਦਾ ਸੀ, ਸਾਂਝਾ ਕਰਨਾ ਬਣਦਾ ਸੀ।
ਇਸ ਵਿਚਾਰ ਨੂੰ ਤੁਸੀਂ ਥੋੜ੍ਹਾ ਜਿਹਾ ਇੱਕ ਨਿਮਾਣਾ ਜਿਹਾ ਯਤਨ ਲਾ ਕੇ ਇਸ ਸੰਸਥਾ ਨੂੰ ਸੰਭਾਲਣ ਦਾ ਉਪਰਾਲਾ ਕਰ ਦਿਓ। ਅਤੇ ਜਿਹੜਾ ਗਲਤ ਤੱਥ ਅਤੇ ਗਲਤ ਅਨਸਰ ਵੜ ਗਏ ਨੇ ਵਿੱਚ ਇਸ ਦੀਆਂ ਸੰਸਥਾਵਾਂ ਨੂੰ, ਪਰੰਪਰਾਵਾਂ ਨੂੰ ਢਾਹ ਲਾਉਣ ਵਾਸਤੇ, ਉਹਨਾਂ ਨੂੰ ਜਰਾ ਪਾਸੇ ਕਰਕੇ ਜਿਹੜੇ ਰਾਈਟ ਮਾਈਂਡਡ ਪੀਪਲ ਨੇ ਉਹਨਾਂ ਦੇ ਹੱਥ ਮਜ਼ਬੂਤ ਕਰ ਦਿਓ। ਗੱਲਾਂ ਇੰਨੀਆਂ ਹੀ, ਜ਼ਿਆਦਾ ਨਹੀਂ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਅੱਜ ਫਿਰ ਰੁਖਸਤ ਕਰਦਾ ਅਤੇ ਇੱਕ ਨਵੀਂ ਵੀਡੀਓ ਐਜੂਕੇਸ਼ਨ ਦੇ ਉੱਤੇ ਫਿਰ ਪਾਉਣ ਦਾ ਯਤਨ ਕਰਾਂਗਾ, ਸਿਸਟਮ ਉੱਤੇ ਵੀ ਪਾਵਾਂਗਾ। ਬਸ ਇਹ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।